ये जी रील है एक सेकेंड च 25 बार रुक रही है तो 25 बार तुर रही है तो इतों जाके रोल हो रही है तो सामने स्क्रीन के उत्ते वीडियो बन रही है। ये वो मशीन है मतलब जो कंसैप्ट थी भी किसी खड़ी हुई चीज़ में चलती हुई किमें दिखाया जा सकता इस उत्ते आधारित अज साढ़े कल टैलीविजन साढ़े मोबाइल दक्रीन ये सारे का फार्मूला एक ही है। तो यह आडियो का सिस्टम भी समझाओ भी आडियो किमें लगता है दिख रहा जी तुम्हें देखो यू मैं छेड़ा ना तो स्पीकर तो आवाज़ भी आऊगी आ एक विचकार मैं बिल्कुल कहूँगा भी जूम करे वो एक जिमें है ना ग्राफ या कीड़े जो तुरे हुए जेड़े पुराने रिकॉर्डों के उत्ते लिखे होंगे कि फ्रॉम ओरिजिनल साउंड ट्रैक ये साउंड ट्रैक है तुम मन के चलो भी एक फिल्म की जी लंबाई है पूरी पिक्चर की वो 7 to 8 किलोमीटर होंगी थी पहले डिस्कलेमर आता तो उसे लिखा होंगे कि 16 रीलों 17 रीलों हाँ जी हाँ जी ये रीलां होंदियां ने अलग अलग इत्थे रीलां भी पईयां ने आ पईयां ने ते इहदी टाइमिंग इन्नी परफेक्ट हुंदी है तां ऑडियंस नूं पता नहीं लगदा वी फिल्म कदों बदल गई ते इह सारे कम नूं करन लई फिर 3-4 बंदे दो जणे दो जणे जिहड़ा मेन मास्टर ऑपरेटर हुंदा सी उहदा कम सी फटाफट रील नूं लोड करके मशीन ते आ दूजी गल कई बार की हुंदा है उह कहिंदा वी सीन कट लिया होए रौला पै जांदा सी उह सीन उदां नहीं सी कटदे कई बार जे गलती नाल वी इह ब्रेकां वज जाण चलदे चलदे च तो फिल्म नूं फायर हो जाती है। अज मैं दस दें भी आप गल करते हैं HD फुल HD वो की ने हूँ आप मोबाइल में चक्के ले जाए इन्हू तो चक्के लैन की क्रेन चाहिए है बिल्कुल पर इस खराब होने वाला भी कुछ नहीं अज 70 साल हो गए तो इस करके ये इस मशीन की वर्किंग है भी वीडियो इस तरह बनती है यह वीडियो बनाने का कंसैप्ट है। यदि जो आप गल करिए जिवें हुण एंटीक पीस है हाँ जी यदि हम मतलब यदि कीमत की होगी अज की डेट क्योंकि मैंने यह चीज़ चाहिए थी उन्होंने भी पता थी उन्होंने आपका मुल मंगया असी लिया क्योंकि मेरा एक ही मकसद थी भी असी आने वाली पीढ़ी को दिखा सकी भी मशीन ने किमें वर्क किया कि ये फार्मूले थे यदि जी स्क्रीन है हेठा मेरे को पई है क्योंकि 43 फुट लंबी है 43 फुट चंगी कोठी तो बड़ा थौ होंगे हाँ जी तो 23 फुट उच्ची है एड्डी वड्डी स्क्रीन थी इस सिनेमे की 1000 तक बंदा इन खड़ के देख सकता थी खड़ बैठ के उदो आई भी मिलना तो बाहरों होनी है अपने ये US दियां ने जी। दोस्तों तुहाडी इंट्रोडक्शन करा रहे हैं अज दो सिनेमा प्रोजेक्टर नाल एक घरेलू होम थिएटर वास्ते है बनया होया ये जिहड़ा थिएटर है ये 18 mm का प्रोजेक्टर है मोटे तौर पर 1950 तो पहला का यह प्रोजेक्टर है अज का नहीं है बहुत पुराना है तो मैं चाहूँगा तुम ये पासों देखो इधर आ देखो ये सारी जी मशीनरी है ये ट्यूबा वाला यद साउंड सिस्टम फोर अरेजमेंट सारा यह बनया हुआ है ये बहुत ही पुरानी टेक्नोलॉजी है पर अज जे कह लिया जाए भी यदि अज की जरूरत है जरूरत सिर्फ इन्नी की होंगी है भी ये जड़िया सारिया चीज़ा ने इन्हों कंसैप्ट खत्म नहीं हुए ये आइटमों का जमाना चला गया पर कंसैप्ट फार्मूले अज भी उही ने ते इधर तुसी देखोगे इत्थे ये रील पई हुई है इत्थों चल के इस केस दे विच ये कट्ठी हुंदी है ये असीं अपनी सेफ्टी वास्ते लाया है उदां इहदा पार्ट नहीं हुंदा ते असीं जदों इहनूं चलाउने आ तां मैं चाहूँगा देखो इत्थों चलूँ इहने 25 to 27 फोटोआं जिन्ने भी इहदी गिणती सैटिंग कीती है 27 फोटोआं एक सैकंड के बिच दी इन्हें कढ़निया ने जी तो जदों फोटो मूव करती है उस टाइम तो बल्ब की रोशनी बंद होंदी है तो जदों फोटो आके खड़ी हो जाती है तो लाइट जिहड़ी इहदी सामने पैंदी है इहदा मतलब यह एक सैकंड ते 25 बारी लाइट बंद करदा है ते 25 बारी चालू होंदी है सारिया फोटो नूं एक बारी खड़ के जाना पैंदा है तो इहदा मतलब जिहड़ी फिल्म है वह एक सैकंड ते 25 बारी रुक के फिर तुरदी है ये इन्नी बरीकी की मशीन बनी हुई है उस जमाने की ये साढ़े को दो मशीन ने यह छोटी है 18 mm की 35-50 70 mm का जो बड़ा प्रोजेक्टर होंगे सिनेमा प्रोजेक्टर वो भी थोड़ा नाले दिखावे पहले मैं थोड़ा ये मशीन चला के दिखा दें ये देखो हमने चालू हो गया तो सामने की वीडियो भी बन रही है तुसी मैं चाहूँगा इतों आ देखो यू चालू दिखाओ इस तरह रील तुर रही है ये जी रील है एक सेकेंड च 25 बार रुक रही है तो 25 बार तुर रही है तो इतों जाके रोल हो रही है तो सामने स्क्रीन के उत्ते वीडियो बन रही है ये वीडियो चल रही है
ਇਹ ਉਹ ਮਸ਼ੀਨ ਹੈ, ਮਤਲਬ ਜਿਹੜਾ ਕਨਸੈਪਟ ਸੀ ਵੀ ਕਿਸੇ ਖੜ੍ਹੀ ਹੋਈ ਚੀਜ਼ ਨੂੰ ਚੱਲਦੀ ਹੋਈ ਕਿਵੇਂ ਦਿਖਾਇਆ ਜਾ ਸਕਦਾ। ਇਸੇ ਦੇ ਉੱਤੇ ਆਧਾਰਿਤ ਅੱਜ ਸਾਡੇ ਕੋਲ ਟੈਲੀਵਿਜ਼ਨ, ਸਾਡੇ ਮੋਬਾਈਲ ਦੀਆਂ ਸਕਰੀਨਾਂ, ਇਹ ਸਾਰਿਆਂ ਦਾ ਫਾਰਮੂਲਾ ਇੱਕੋ ਹੀ ਹੈ। ਜਿਹੜਾ ਡਿਜੀਟਲ ਕਹਿ ਦਿੰਦੇ ਆਪਾਂ ਸਾਰੀਆਂ ਟੈਕਨੀਕ, ਹਾਂ ਉਹਦੀ ਬੇਸਿਕ ਥਿਊਰੀ ਇਹ, ਬੇਸਿਕ ਥਿਊਰੀ ਇਹੀ ਹੈ। ਇਹਦੇ ਵਿੱਚ ਇਹਦਾ ਸਾਊਂਡ ਐਂਪਲੀਫਾਇਰ ਹੁੰਦਾ, ਪਰ ਇਹ ਜਿਹੜੀ ਫਿਲਮ ਹੈ ਫਿਲਹਾਲ ਸਾਨੂੰ ਕਿਉਂਕਿ ਦੁਰਲੱਭ ਹੋ ਗਈ ਹੈ, ਮਿਲ ਨਹੀਂ ਪਾਈ, ਇਹ ਬਿਨਾਂ ਸਾਊਂਡ ਦੀ ਇਹ ਫਿਲਮ ਹੈ। ਕੋਸ਼ਿਸ਼ ਕਰਾਂਗੇ ਵੀ ਬਹੁਤ ਜਲਦੀ ਇਹਨੂੰ ਸਾਊਂਡ ਵਾਲੀ ਫਿਲਮ ਲਿਆਵਾਂਗੇ, ਅਤੇ ਦੂਜੀ ਜਿਹੜੀ ਫਿਲਮ ਉਹਦੇ ਉੱਪਰ ਅਸੀਂ ਤੁਹਾਨੂੰ ਸਾਊਂਡ ਵੀ ਦਿਖਾ ਦਿਆਂਗੇ। ਅਤੇ ਇਹਦਾ ਜਿਹੜਾ ਇੱਕ ਚੀਜ਼ ਇਹ ਦੱਸੋ ਵੀ ਜਿਵੇਂ ਆਡੀਓ ਤੁਸੀਂ ਕਹਿੰਦੇ ਵੀ ਇਹਦੇ 'ਚ ਆ ਸਕਦੀ ਹੈ ਨਾ, ਪਰ ਫਿਲਮ 'ਚ ਨਹੀਂ ਹੈਗੀ। ਹਾਂਜੀ, ਤਾਂ ਇਹਦਾ ਆਡੀਓ ਦਾ ਸਿਸਟਮ ਵੀ ਸਮਝਾਓ ਵੀ ਆਡੀਓ ਕਿਵੇਂ ਲੈਂਦਾ ਹੈ। ਆਡੀਓ ਦਾ ਸਿਸਟਮ ਇਹ ਹੁੰਦਾ ਜੀ, ਇਹ ਜਿਹੜੀ ਫਿਲਮ ਹੈ ਇਹ ਖੈਰ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਵੱਡੀ ਫਿਲਮ ਹੈ ਸਕਰੀਨ ਦੀ, ਉਹਦੇ ਉੱਤੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਪਾਊਂਗਾ ਕਿਉਂਕਿ ਹੈ ਬਹੁਤ ਛੋਟੀ, ਇਹਦੇ ਉੱਪਰ ਦਿਖਣੀ ਨਹੀਂ ਹੈ ਜੀ। ਇਹਦੇ ਵਿੱਚ ਇੱਕ ਸਾਊਂਡ ਟਰੈਕ ਬਣਿਆ ਹੋਇਆ, ਇਸ ਤਰ੍ਹਾਂ ਦਾ ਗ੍ਰਾਫ ਹੈ। ਓਕੇ, ਅਤੇ ਆਹ ਦੇਖੋ ਮੇਰੇ ਕੋਲ ਆਉਂਗੇ ਤਾਂ ਇਸ ਜਗ੍ਹਾ 'ਤੇ ਦਾ ਬੱਲਬ ਲੱਗਿਆ ਹੋਇਆ ਇੱਕ, ਇੱਥੇ ਆਹ ਇੱਕ ਬੱਲਬ ਲੱਗਿਆ ਹੋਇਆ, ਇਹ ਜਿਹੜਾ ਬੱਲਬ ਹੈ ਇਹ ਇੱਥੋਂ ਰੋਸ਼ਨੀ ਫੋਕਸ ਕਰਕੇ ਰੀਲ ਦੇ ਉੱਤੇ ਮਾਰਦਾ, ਪਰ ਇੱਥੋਂ ਜਿਹੜਾ ਬੱਲਬ ਦੀ ਰੋਸ਼ਨੀ ਹੈ ਇਹ ਛੋਟੇ ਲੈਂਜ ਦੇ ਵਿੱਚ ਦੀ ਪਾਸ ਹੋ ਕੇ ਅੱਗੇ ਇਹਦਾ ਫੋਟੋ ਸੈੱਲ ਲੱਗਿਆ ਹੋਇਆ ਜਿਹੜਾ ਕਿ ਗ੍ਰਾਫ ਨੂੰ ਰੀਡ ਕਰ ਰਿਹਾ। ਮੈਂ ਸਪੈਸ਼ਲੀ ਇਹ ਦੱਸਣਾ ਚਾਹੁੰਦਾ ਵੀ ਇੱਕ ਗੱਲ ਦੇਖੋ ਵੀ ਇਹ ਪਿਛਲੀ ਅੱਧੀ ਸਦੀ ਤੋਂ ਪਹਿਲਾਂ ਦੀ ਇਹ ਤਕਨੀਕ ਹੈ, ਸਾਡੇ ਲਈ ਅੱਜ ਵੀ ਹੈਰਾਨੀਜਨਕ ਚੀਜ਼ ਹੈ ਵੀ ਇਕੱਲੇ ਇੱਕ ਗ੍ਰਾਫ ਤੋਂ ਇੰਨੀ ਸ਼ਾਨਦਾਰ ਸਾਊਂਡ ਕਿਵੇਂ ਬਣਦੀ ਹੈ। ਅਤੇ ਵੱਡੀ ਮਸ਼ੀਨ 'ਤੇ ਮੈਂ ਤੁਹਾਨੂੰ ਉਹ ਵੀ ਦਿਖਾ ਦੇਣਾ, ਇਹ ਹੈ 18 mm ਦਾ ਪ੍ਰੋਜੈਕਟ, ਮਤਲਬ ਇਹਨੂੰ ਇੱਕ ਤਰ੍ਹਾਂ ਨਾਲ ਆਪਾਂ ਇਹ ਕਹਿ ਸਕਦੇ ਹਾਂ ਵਾਇਰਲੈਸ ਤਕਨੀਕ ਹੈ। ਹਾਂ ਬਿਲਕੁਲ, ਇਹਨੂੰ ਆਪਟੀਕਲ ਰਿਕਾਰਡਿੰਗ ਬੋਲਿਆ ਜਾਂਦਾ। ਆਪਟੀਕਲ ਐਨਾਲੋਗ ਜੀ। ਅੱਜ ਕੱਲ੍ਹ ਜਿਹੜੀ ਆਉਂਦੀ ਹੈ ਜਿਵੇਂ ਸੀਡੀਆਂ ਹੁੰਦੀਆਂ ਨੇ, ਉੱਥੇ ਆਪਟੀਕਲ ਆਉਂਦੀ ਹੈ ਡਿਜੀਟਲ 'ਚ, ਠੀਕ ਹੈ। ਇਹ ਆਪਟੀਕਲ ਐਨਾਲੋਗ ਹੈ, ਇਹ ਉਹਦੀ ਸਾਊਂਡ ਹੈ। ਦੋਸਤੋ ਇਹ ਜਿਹੜੀ ਮਸ਼ੀਨ ਹੈ ਇਹ 35 mm, 50 mm ਅਤੇ 70 mm, ਇਹ ਤਿੰਨੋਂ ਫਾਰਮੈਟ ਨੂੰ ਮਸ਼ੀਨ ਇਹ ਅਪਡੇਟ ਕਰਦੀ ਹੈ। ਇਹਦੇ ਵਿੱਚ ਦੇਖੋ ਪਹਿਲੀ ਜਿਹੜੀ ਰੀਲ ਹੈ ਸਾਡੀ ਇੱਥੇ ਚੜ੍ਹੀ ਹੋਈ ਹੈ ਜੀ, ਅਤੇ ਇੱਥੇ ਆ ਕੇ ਨੇ ਫਿਲਮ ਨੇ ਰੋਲ ਹੋ ਜਾਣਾ। ਆਹ ਜਿਹੜਾ ਪੁਆਇੰਟ ਹੈ ਇੱਥੇ, ਇਹ ਪ੍ਰੋਜੈਕਸ਼ਨ ਪੁਆਇੰਟ ਹੈ ਨਾ, ਠੀਕ ਹੈ, ਜਿੱਥੇ ਇੱਕ ਸਾਦੀਆਂ ਫੋਟੋਆਂ ਤੋਂ ਇਹ ਵੀਡੀਓ ਬਣਦੀ ਹੈ। ਔਰ ਮੈਂ ਇੱਕ ਗੱਲ ਦੱਸ ਦਿਆਂ ਵੀ ਇਹਦੇ ਵਿੱਚ ਕੋਈ ਇਲੈਕਟ੍ਰੋਨਿਕ ਦੀ ਚੀਜ਼ ਨਹੀਂ ਹੈ, ਇਹਦੇ ਵਿੱਚ ਬਿਜਲੀ ਦੇ ਨਾਮ 'ਤੇ ਇੱਕ ਮੋਟਰ ਲੱਗੀ ਹੋਈ ਹੈ, ਆਹ ਲੱਗੀ ਹੋਈ ਹੈ ਇਹਨੂੰ ਗੇੜਾ ਦੇਣ ਵਾਸਤੇ ਜੀ, ਅਤੇ ਇੱਕ ਇੱਥੇ ਆਰਕ ਬੱਲਬ ਹੈ, ਆਰਕ ਬੱਲਬ ਦੀ ਲਾਈਟ ਬਹੁਤ ਤੇਜ਼ ਹੋਊਗੀ, ਉਸ ਨੂੰ ਨਾਲ ਦੇ ਮੈਂ ਦਿਖਾ ਦੂੰਗਾ। ਅਤੇ ਇਹਦੀ ਜਿਹੜੀ ਸਾਊਂਡ ਹੈ ਇੱਥੇ ਬਣਦੀ ਹੈ। ਆ ਜਾਓ ਹੁਣ ਮੈਂ ਇਹਦੇ ਉੱਤੇ ਤੁਹਾਨੂੰ ਛੋਟੇ ਪ੍ਰੋਜੈਕਟਰ ਵਾਂਗੂ ਦਿਖਾ ਦਾਂ, ਇੱਥੇ ਵੀ ਇੱਕ ਬੱਲਬ ਲੱਗਿਆ ਹੋਇਆ ਜੀ। ਇਹ ਜਿਹੜੀ ਬੱਲਬ ਦੀ ਰੋਸ਼ਨੀ ਹੈ ਇੱਕ ਬਹੁਤ ਬਰੀਕ ਲੈਂਜ ਦੇ ਵਿੱਚ ਦੀ ਹੋ ਕੇ, ਤੁਸੀਂ ਇੱਥੇ ਦੇਖੋ ਵੀ ਇਹ ਡੋਟ ਇੱਕ ਦਿਖ ਰਿਹਾ, ਸ਼ਾਇਦ ਮੈਂ ਕੈਮਰਾ ਮੈਨੂੰ ਕਹੂੰਗਾ ਵੀ ਥੋੜ੍ਹਾ ਜਿਹਾ ਫੋਕਸ ਕਰਕੇ ਦਿਖਾਓ, ਆਹ ਸੀਗਾ ਲਾਈਟ ਦਾ ਬਣ ਰਿਹਾ, ਹਾਂ ਦਿਖ ਰਿਹਾ ਜੀ ਤੁਹਾਨੂੰ। ਦੇਖੋ ਇਹਨੂੰ ਮੈਂ ਛੇੜਾਂਗਾ ਨਾ ਤਾਂ ਸਪੀਕਰ 'ਤੇ ਆਵਾਜ਼ ਵੀ ਆਊਗੀ। ਹਾਂਜੀ, ਆਪਾਂ ਲਾਈਟ ਨੂੰ ਡਿਸਟਰਬ ਕਰਦੇ ਹਾਂ ਤਾਂ ਉਵੇਂ ਜਿਵੇਂ ਨੇ ਆਵਾਜ਼ ਪੈਦਾ ਕੀਤੀ ਹੈ। ਪਰ ਉਹ ਜਿਹੜਾ ਗ੍ਰਾਫ ਹੈ, ਤੁਹਾਨੂੰ ਹੁਣ ਗ੍ਰਾਫ ਵੀ ਤੁਸੀਂ ਦੇਖਣਾ ਚਾਹੋਗੇ ਸਾਰੇ ਜਿਹੜੇ ਵੀ ਗ੍ਰਾਫ ਕਿੱਥੇ ਹੁੰਦੇ ਇਹਦੇ, ਅਗਰ ਤੁਸੀਂ ਦੇਖ ਪਾ ਰਹੇ ਹੋ ਇਹ ਸਾਰੀਆਂ ਫੋਟੋਆਂ ਨੇ, ਇਕੱਲੀ ਇਕੱਲੀ ਫੋਟੋ ਹੈ ਜੀ, ਇਹ 35 mm ਹੈ ਇੱਥੋਂ ਤੋਂ ਲੈ ਕੇ ਟੇਢੀ, 35 mm ਦਾ ਫਾਰਮੈਟ ਹੈ। ਆ ਇੱਕ ਵਿਚਕਾਰ ਮੈਂ ਬਿਲਕੁਲ ਕਹੂੰਗਾ ਵੀ ਜ਼ੂਮ ਕਰਿਓ, ਇੱਕ ਜਿਵੇਂ ਐਂ ਹੈਗਾ ਨਾ ਗ੍ਰਾਫ ਜਾਂ ਕੀੜੇ ਜਿਹੇ ਤੋਰੇ ਹੋਏ ਨੇ, ਇਹ ਇਹਦਾ ਟਰੈਕ ਹੈ। ਜਿਹੜੇ ਪੁਰਾਣੇ ਰਿਕਾਰਡਾਂ ਦੇ ਉੱਤੇ ਲਿਖਿਆ ਹੁੰਦਾ ਸੀ ਫਰੋਮ ਓਰਿਜਨਲ ਸਾਊਂਡ ਟਰੈਕ, ਇਹ ਸਾਊਂਡ ਟਰੈਕ ਹੈ। ਇਹਨੂੰ ਉਹ ਬੱਲਬ ਦੀ ਰੋਸ਼ਨੀ ਰਾਹੀਂ ਰੀਡ, ਹਾਂ ਇਹ ਬੱਲਬ ਦੀ ਰੋਸ਼ਨੀ ਸੀ ਜ਼ਿਆਦਾ ਇਹਦੇ ਵਿੱਚ ਦੀ। ਦੇਖੋ ਕੀ ਹੈ ਵੀ ਇਸ ਜਗ੍ਹਾ 'ਤੇ ਲਾਈਟ ਪੈ ਰਹੀ ਹੈ, ਇੱਥੇ ਦਾ ਪ੍ਰੋਜੈਕਸ਼ਨ ਹੋ ਰਹੀ ਹੈ ਜੀ, ਸਾਊਂਡ ਇੱਥੇ ਜਾ ਕੇ ਬਣਨੀ ਹੈ ਕਿਉਂਕਿ ਪ੍ਰੋਜੈਕਸ਼ਨ ਇੱਥੇ ਹੈ, ਸਾਊਂਡ ਇੱਥੇ, ਸਾਊਂਡ ਇੱਥੇ, ਅਤੇ ਇੱਥੇ ਆ ਕੇ ਇਹਦੀ ਸਪੀਡ ਬਿਲਕੁਲ ਸਮੂਥ ਹੁੰਦੀ ਹੈ। ਜਿੱਥੇ ਇਹਦੀ ਪ੍ਰੋਜੈਕਸ਼ਨ ਹੁੰਦੀ ਹੈ ਉੱਥੇ ਫਿਲਮ ਇਸ ਤਰ੍ਹਾਂ ਕਰ ਰਹੀ ਹੈ, ਉੱਥੇ ਸਾਊਂਡ ਨਹੀਂ ਪੈਦਾ ਹੋ ਸਕਦੀ, ਇਸ ਕਰਕੇ ਇਹਨਾਂ ਦਾ ਫਰਕ ਰੱਖਿਆ ਹੁੰਦਾ, ਠੀਕ ਹੈ ਜੀ। ਅਤੇ ਇਹਦੇ ਮੂਹਰੇ ਜਦੋਂ ਮਤਲਬ ਗ੍ਰਾਫ ਦੇ ਉੱਪਰ ਲਾਈਟ ਪਊਗੀ ਅਤੇ ਉਹਨੇ ਆਪਣੀ ਜਿਹੜੀ ਵਰਕਿੰਗ ਹੈ ਅੱਗੇ ਉਹ ਸਿਗਨਲਾਂ ਨੂੰ ਇਲੈਕਟ੍ਰੀਕਲ ਸਿਗਨਲ 'ਚ ਬਦਲ ਦੇ, ਮਤਲਬ ਸਪੀਕਰ 'ਤੇ ਜਾ ਕੇ ਆਪਾਂ ਨੂੰ ਆਵਾਜ਼ ਦੇ ਰੂਪ 'ਚ ਸੁਣਾਈ ਜਾਂਦੀ, ਆਵਾਜ਼ ਸੁਣੂਗੀ। ਹੁਣ ਮੈਂ ਤੁਹਾਨੂੰ ਇਹਨੂੰ ਚਲਾ ਕੇ ਵੀ ਦਿਖਾਉਣਾ ਜੀ, ਕਿਉਂਕਿ ਇਹ ਕੁਦਰਤੀ ਗੱਲ ਹੈ ਵੀ ਬਿਨਾਂ ਚਲਾਏ ਫਿਰ ਕੋਈ ਮੰਨਣ ਨੂੰ ਤਿਆਰ ਨਹੀਂ ਹੁੰਦਾ, ਲੱਗਦਾ ਵੀ ਗੱਪ ਕਪੌੜਾ ਨਾ ਹੋਵੇ। ਮੈਂ ਦੂਜੀ ਗੱਲ ਇਹ ਦੱਸਦੇ ਵੀ ਇਹ ਜਿਹੜੀ ਮਸ਼ੀਨ ਹੈ ਇਹ ਸਾਡੇ ਲਈ ਇੱਕ ਹਿਸਟੋਰੀਕਲ ਮਸ਼ੀਨ ਹੈ, ਸੰਗਰੂਰ ਮੋਤੀ ਸਿਨੇਮਾ ਦੀ ਹੈ। ਸਾਡੀ ਜਾਣਕਾਰੀ ਮੁਤਾਬਕ ਵੀ ਇਹ ਸੰਗਰੂਰ ਡਿਸਟ੍ਰਿਕਟ ਦਾ ਪਹਿਲਾ ਸਿਨੇਮਾ ਸੀਗਾ ਜੀ, 1950 'ਚ ਬਣਿਆ। ਪਰ ਨਾਲ ਇਹ ਵੀ ਪਤਾ ਲੱਗਿਆ ਵੀ 1950 'ਚ ਜਿਹੜੀਆਂ ਮਸ਼ੀਨਾਂ ਤੀਆਂ ਉਦੋਂ ਸੈਕਿੰਡ ਹੈਂਡ ਆਈਆਂ ਤੀਆਂ, ਇਹਦਾ ਮਤਲਬ ਉਸ ਤੋਂ ਵੀ ਕਾਫੀ ਪੁਰਾਣੀ ਹੈ, ਉਹ ਤੋਂ ਵੀ ਪੁਰਾਣੀਆਂ ਨੇ।
ਚੜ ਰਹੀ ਹੈ। ਇਹਨੂੰ ਚੱਲਦੇ ਨੂੰ ਦਿਖਾਓ ਚੰਗੀ ਤਰ੍ਹਾਂ। ਇਹ ਦੇਖੋ ਇੱਥੇ ਸਾਰੀ ਵੀਡੀਓ ਬਣ ਰਹੀ ਹੈ, ਇੱਥੇ ਆਡੀਓ ਤਿਆਰ ਹੋ ਰਹੀ ਹੈ। ਆਹ ਇਹਦਾ ਆਰਕ ਲੈਂਪ ਹੈ, ਬਹੁਤ ਤੇਜ਼ ਰੋਸ਼ਨੀ, ਬਹੁਤ ਤੇਜ਼ ਰੋਸ਼ਨੀ ਹੁੰਦੀ ਹੈ। ਅੱਜ ਇੱਥੇ ਫਿਲਮ ਘੱਟ ਸਾਫ ਦਿਖਾਈ ਦੇ ਰਹੀ ਹੈ ਕਿਉਂਕਿ ਬਾਹਰੋਂ ਰੋਸ਼ਨੀ ਬਹੁਤ ਜ਼ਿਆਦਾ ਪੈ ਰਹੀ ਹੈ ਇੱਥੇ। ਇਸ ਤਰੀਕੇ ਨਾਲ ਜਿਹੜੀ ਇਹ ਮਸ਼ੀਨ ਹੈ ਇਹ ਵਰਕ ਕਰਦੀ ਰਹੀ। ਇਹ ਜਿਹੜੀ ਉੱਪਰੋਂ ਥੱਲੇ ਨੂੰ ਰੋਲ ਆ ਰਿਹਾ ਜੀ, ਮਤਲਬ ਜਦੋਂ ਇੱਕ ਵਾਰੀ ਫਿਲਮ ਦੇਖੀ ਗਈ ਤਾਂ ਫਿਰ ਥੱਲੇ ਵਾਲਾ ਰੋਲ ਉੱਪਰ ਚਲੇ ਜਾਏ। ਹਾਂ ਨਹੀਂ, ਇਹਦੇ ਵਿੱਚ ਮਜ਼ੇਦਾਰ ਮੈਂ ਚੀਜ਼ ਇੱਕ ਹੋਰ ਦੱਸ ਦਿੰਦਾ, ਇਹ ਇਕੱਲਾ ਪ੍ਰੋਜੈਕਟਰ ਸਿਨੇਮਾ ਮਤਲਬ ਫਿਲਮ ਨਹੀਂ ਦਿਖਾ ਸਕਦਾ। ਠੀਕ ਹੈ, ਤੁਸੀਂ ਇੱਧਰ ਧਿਆਨ ਦਿਓ, ਇੱਕ ਮਸ਼ੀਨ ਇਹਦੇ ਬਰਾਬਰ ਹੋਰ ਲੱਗੀ ਹੋਈ ਹੈ, ਦੋ ਨੇ ਜੀ, ਇਹ ਜੋੜੀ ਖੜੀ ਹੈ ਆਹ ਬੋਰਡ ਦੇ ਪਿੱਛੇ, ਇੱਕ ਜੋੜੀ, ਇਹ ਦੋ ਮਸ਼ੀਨਾਂ ਨੇਗੀਆਂ। ਕਿਉਂਕਿ ਇੱਕ ਜਿਹੜੀ ਰੀਲ ਹੈ, ਤੁਸੀਂ ਮੰਨ ਕੇ ਚਲੋ ਵੀ ਇੱਕ ਫਿਲਮ ਦੀ ਜਿਹੜੀ ਲੰਬਾਈ ਹੈ ਪੂਰੀ ਪਿਕਚਰ ਦੀ ਉਹ 7 ਤੋਂ 8 ਕਿਲੋਮੀਟਰ ਹੁੰਦੇ ਤੇ, 7 ਕਿਲੋਮੀਟਰ ਮਤਲਬ ਜੇ ਆਪਾਂ ਇਹਨੂੰ ਸਿੱਧੀ ਕਰ ਲਈਏ ਐਡੀ ਤਾਂ ਮਸ਼ੀਨ ਤੋਂ ਖਿੱਚੀ ਨਹੀਂ ਜਾਣੀ ਜੀ, ਅਤੇ ਇਹਨੂੰ ਹਿੱਸਿਆਂ 'ਚ ਕਰ ਲਿਆ ਜਾਂਦਾ ਸੀ। ਪਹਿਲਾਂ ਇਹਦਾ ਡਿਸਕਲੇਮਰ ਆਉਂਦਾ ਅਤੇ ਉਹ 'ਤੇ ਲਿਖਿਆ ਹੁੰਦਾ ਸੀ 16 ਰੀਲਾਂ 17 ਰੀਲਾਂ। ਹਾਂਜੀ ਹਾਂਜੀ, ਇਹ ਰੀਲਾਂ ਹੁੰਦੀਆਂ ਨੇ ਅਲੱਗ ਅਲੱਗ, ਇੱਥੇ ਰੀਲਾਂ ਵੀ ਪਈਆਂ ਨੇ, ਆਹ ਪਈਆਂ ਨੇ ਕੁਛ, ਉੱਧਰ ਡੱਬਿਆਂ 'ਚ ਵੀ ਪਈਆਂ ਨੇ ਹੇਠਾਂ ਦੀਆਂ, ਅਤੇ ਉਹ ਜਿਹੜੇ 17 ਰੀਲਾਂ ਨੇ। ਹੁਣ ਜੇ ਆਪਾਂ ਕਹੀਏ ਵੀ ਫਿਲਮ ਬਦਲ ਲਾਂਗੇ ਉਦੋਂ ਤਾਂ ਸਾਰੇ ਜਿਹੜੇ ਆਡੀਅੰਸ 'ਤੇ ਕੁਰਸੀਆਂ ਤੋੜ ਦਿੰਦੇ ਤੇ। ਹਾਂ, ਉਦੋਂ ਕੀ ਸੀ, 1 ਨੰਬਰ ਰੀਲ ਇੱਕ ਮਸ਼ੀਨ 'ਤੇ, 2 ਨੰਬਰ ਰੀਲ ਦੂਜੀ ਮਸ਼ੀਨ 'ਤੇ। ਜੇ ਕੋਈ ਪੁਰਾਣਾ ਦਰਸ਼ਕ ਨੇ ਸਿਨੇਮਾ ਦੇਖਿਆ ਹੋਵੇ, ਪਹਿਲਾਂ ਆਪਾਂ ਫਿਲਮ ਦੇਖਦੇ ਹੁੰਦੇ ਨੇ ਕਈ ਵਾਰੀ ਨਿਗਾਹ ਮਾਰਨੀ ਵੀ ਕਦੇ ਲਾਈਟ ਇੱਧਰਲੇ ਮੋਗੇ 'ਚ ਆਉਂਦੀ ਹੈ ਕਦੇ ਇੱਧਰਲੇ 'ਚ ਆਉਂਦੀ ਹੈ, ਕਿਉਂਕਿ ਦੋ ਮਸ਼ੀਨਾਂ 'ਤੀਆਂ, ਅਤੇ ਇਹਦੀ ਟਾਈਮਿੰਗ ਇੰਨੀ ਪਰਫੈਕਟ ਹੁੰਦੀ ਹੈ ਜਦੋਂ ਇੱਕ ਦੀ ਰੀਲ ਖਤਮ ਹੋਣ ਵਾਲੀ ਹੈ ਤਾਂ ਆਪਰੇਟਰ ਨੂੰ ਪਤਾ ਲੱਗਦਾ ਵੀ ਫਿਲਮ ਖਤਮ ਹੋ ਗਈ, ਤਾਂ ਉਹਨੇ ਇੱਕ ਪੈਡਲ ਦੱਬਣਾ, ਪੈਡਲ ਦੇ ਨਾਲ ਇਹਦੇ ਮੂਹਰੇ ਸ਼ਟਰ ਹੋ ਜਾਣਾ, ਦੂਜੀ ਮੂਹਰੋਂ ਖੁੱਲ੍ਹ ਜਾਣਾ ਅਤੇ ਆਵਾਜ਼ ਉਹਦੀ ਚੱਲ ਪੈਣੀ ਹੈ, ਤਾਂ ਆਡੀਅੰਸ ਨੂੰ ਪਤਾ ਨਹੀਂ ਸੀ ਲੱਗਦਾ ਵੀ ਫਿਲਮ ਕਦੋਂ ਬਦਲ ਗਈ। ਅਤੇ ਜੇ ਕਿਤੇ 19:21 ਹੋ ਜਾਂਦੀ ਤਾਂ ਫਿਰ ਹੋਟਿੰਗ ਸ਼ੁਰੂ ਹੋ ਜਾਂਦੀ, ਹੋਟਿੰਗ ਸ਼ੁਰੂ ਹੋ ਜਾਂਦੀ। ਤਾਂ ਕੀ ਸੀ ਵੀ ਇਹਦੇ ਉੱਤੇ ਫਿਲਮ ਪੂਰੀ ਹੋ ਗਈ, ਇਹ ਤਾਂ ਉਤਾਰ ਲਈ, ਇਹਦੇ ਉੱਤੇ 3 ਨੰਬਰ ਮਸ਼ੀਨ ਰੀਲ ਚੜ੍ਹਾ ਤੀ, ਉਹ 3 ਨੰਬਰ ਰੀਲ ਚੜ੍ਹੀ, 1 ਨੰਬਰ ਉਹਨੂੰ ਬੈਕ ਕਰਨਾ, ਆਹ ਫਿਰ ਇਹਦਾ ਰਿਵਾਈਂਡਰ ਹੈ, ਇਹਦੇ ਉੱਤੇ ਚਰਖੇ ਜੇ ਇਸ ਤਰ੍ਹਾਂ ਚੜ੍ਹਾ ਲਏ ਜਾਂਦੇ ਨੇ, ਇਹ ਰਿਵਾਈਂਡਰ ਹੈ, ਮੰਨ ਲਓ ਇਹ ਖਾਲੀ ਹੈ ਇੱਥੇ ਭਰੀ ਹੋਈ ਲੱਗ ਜਾਂਦੀ ਹੈ, ਉਹ ਲਾ ਕੇ ਫਿਰ ਇਹਨੂੰ ਜੋ ਮਤਲਬ ਅਸੀਂ ਜਿਹੜਾ ਦੇਣ, ਇਹ ਰੀਲ ਨੂੰ ਪੁੱਠਾ ਮੋੜਨ ਦੇ ਕੰਮ ਆਉਂਦਾ। ਅਤੇ ਇਹ ਸਾਰੇ ਕੰਮ ਨੂੰ ਕਰਨ ਲਈ ਫਿਰ 3-4 ਬੰਦੇ ਨੇ? ਦੋ ਜਾਣੇ ਜਿਹੜਾ ਮੇਨ ਮਾਸਟਰ ਆਪਰੇਟਰ ਹੁੰਦਾ ਸੀ ਉਹਦਾ ਕੰਮ ਸੀ ਫਟਾਫਟ ਰੀਲ ਨੂੰ ਲੋਡ ਕਰਕੇ ਮਸ਼ੀਨ 'ਤੇ ਆ, ਅਤੇ ਜਿਹੜਾ ਮੇਰੇ ਵਰਗਾ ਹੈਲਪਰ ਹੁੰਦਾ ਸੀ ਉਹ ਫਟਾਫਟ ਘੁਮਾਈ ਜਾਂਦਾ ਸੀ ਇਹ ਚਰਖੇ ਦੇ ਨੂੰ, ਹੈਂਜੀ, ਅਗਲੇ ਸ਼ੋਅ ਵਾਸਤੇ, ਕਿਉਂਕਿ ਸ਼ੋਅ ਨਾਲ ਦੀ ਨਾਲ ਚੱਲ ਪੈਣਾ ਸੀ। ਉਹਨੇ ਪੁੱਠੀਆਂ ਮੋੜ ਕੇ ਐਂ ਨੰਬਰ ਵਾਰ ਉਹਦੇ ਟਰੰਕ ਦੇ ਵਿੱਚ ਰੱਖਦੇ ਤੁਰ ਜਾਂਦੇ ਤੇ। ਇਹਦਾ ਟਰੰਕ ਵੀ ਸਪੈਸ਼ਲ ਸੀ, ਹੁਣ ਇਹਦੇ ਹੇਠਾਂ ਪੈਕ 'ਤੇ ਵਾੜਿਆ, ਉਹਦੇ ਵਿੱਚ ਇਹ ਖਾਨੇ ਬਣੇ ਹੁੰਦੇ ਨੇ ਜੀ, ਤਾਂ ਕਿ ਝੋਲਾ ਨਾ ਪੈ ਜਾਵੇ, ਰੀਲ ਨੰਬਰ ਆਊਟ ਨਾ ਹੋ ਜਾਵੇ। ਪ੍ਰਿੰਟ ਇਸੇ ਨੂੰ ਹੀ ਕਿਹਾ ਜਾਂਦਾ ਸੀ ਵੀ ਆਪਾਂ ਕਹਿੰਦੇ, ਹੈਂਜੀ, ਪ੍ਰਿੰਟ ਜਿਹੜਾ ਕਿਹਾ ਜਾਂਦਾ ਸੀ ਪ੍ਰਿੰਟ। ਹਾਂ, ਆਹੀ ਪ੍ਰਿੰਟ ਹੈ, ਇਸ ਨੂੰ ਪ੍ਰਿੰਟ ਕਿਹਾ ਜਾਂਦਾ। ਦੇਖੋ ਇਹ ਮਸ਼ੀਨ ਦੇ ਵਿੱਚ ਕਿੰਨੀ ਜਗ੍ਹਾ 'ਤੇ ਗਰਾਰੀਆਂ ਨਾਲ ਘੱਸਦਾ ਤੁਰਿਆ ਆ ਰਿਹਾ ਜੀ। ਜਦੋਂ ਪ੍ਰਿੰਟ ਨਵਾਂ ਹੁੰਦਾ ਸੀ ਨੇਚਰਲੀ ਨੈਗਟਿਵ ਬਹੁਤ ਸਾਫ਼ ਹੁੰਦੇ ਤੇ, ਅਤੇ ਜਦੋਂ ਹੁਣ 4 ਸ਼ੋਅ ਤਾਂ ਰੋਜ਼ ਚੱਲਦੇ ਤੇ ਨਾ, ਫਿਰ ਮਹੀਨਾ ਚੱਲ ਜਾਂਦੀ ਸੀ, ਫਿਰ ਉੱਥੋਂ ਪ੍ਰਿੰਟ ਅੱਗੇ ਜਾਂਦਾ ਸੀ ਸਿਨੇਮੇ 'ਚ, ਫਿਰ ਕੁਦਰਤੀ ਗੱਲ ਉੱਤੇ ਝਰੀਟਾਂ ਝਰੂਟਾਂ ਜਿਹੀਆਂ ਪੈ ਜਾਂਦੀਆਂ ਤੀਆਂ, ਆਪਾਂ ਕਹਿੰਦੇ ਵੀ ਇਹ ਪ੍ਰਿੰਟ ਖਰਾਬ ਹੈ, ਵਧੀਆ ਨਹੀਂ ਹੈ। ਦੂਜੀ ਗੱਲ, ਕਈ ਵਾਰ ਕੀ ਹੁੰਦਾ, ਉਹ ਕਹਿੰਦਾ ਵੀ ਸੀਨ ਕੱਟ ਲਿਆ ਹੋਏ, ਰੌਲਾ ਪੈ ਜਾਂਦਾ ਸੀ, ਉਹ ਸੀਨ ਉੱਦਾਂ ਨਹੀਂ ਸੀ ਕੱਟਦੇ। ਕਈ ਵਾਰ ਜੇ ਗਲਤੀ ਨਾਲ ਵੀ ਇਹ ਬ੍ਰੇਕਾਂ ਵੱਜ ਜਾਣ ਚੱਲਦੇ ਚੱਲਦੇ 'ਚ, ਤਾਂ ਫਿਲਮ ਨੂੰ ਫਾਇਰ ਹੋ ਜਾਂਦੀ ਹੈ, ਬਾਹਰ ਕੱਢ ਦਿੰਦਾ ਨਾ, ਅੱਗ ਪੈ ਜਾਂਦੀ ਹੈ, ਅੱਗ ਪੈ ਜਾਂਦੀ, ਹਾਂ ਉੱਥੋਂ ਅੱਗ ਪੈ ਜਾਂਦੀ ਹੈ। ਤਾਂ ਆਪਰੇਟਰ ਕੀ ਕਰਦਾ ਸੀ, ਜਦ ਦੇਖਿਆ ਵੀ ਮਸ਼ੀਨ 'ਚ ਅੱਗ ਫੈਂਕ ਪੈ ਗਈ, ਤਾਂ ਉਹਨੇ ਨਾਲ ਨਾਲ ਪੈਡਲ ਮਾਰਿਆ, 2 ਨੰਬਰ ਮਸ਼ੀਨ ਚਾਲੂ ਹੋ ਗਈ, ਇਹਨੂੰ ਕੱਢ ਕੇ ਫਿਰ ਉਹਨੇ ਜੋੜ ਜੋੜ ਵੀ ਲਾਉਣਾ ਸੀ। ਉਦੋਂ ਆਪਾਂ ਲੋਕ ਰੌਲਾ ਪਾ ਦਿੰਦੇ ਸੀ ਵੀ ਇਹਨੇ ਫਿਲਮ ਕੱਟ ਲਈ ਹੋਏ, ਉਹ ਫਿਲਮ ਮਜ਼ਬੂਰੀ ਨੂੰ ਕੱਟਣੀ ਪੈਂਦੀ ਸੀ, ਤਾਂ ਕਿ ਉਹ ਮਸ਼ੀਨ ਨੂੰ ਰੋਕ ਕੇ ਦੂਜੀ ਮਸ਼ੀਨ 'ਚ ਲਾ ਦਿੱਤੀ ਜਾਂਦੀ ਸੀ। ਆਹ ਫਿਰ ਇਹਦਾ ਜੋੜ ਲਾਉਣ ਵਾਲਾ ਜੀ, ਉਹ ਜਿਹੜੀ ਫਿਲਮ ਟੁੱਟ ਗਈ ਉਹਨੂੰ ਜੋੜਨਾ, ਹਾਂ ਉਹਨੂੰ ਸਹੀ ਕਰਕੇ 0-0 ਕਰਕੇ ਟੇਪ ਲਾ ਕੇ ਉਹਨੂੰ ਜੋੜ ਲੱਗਦਾ ਸੀ। ਜਿਹੜਾ ਝਰੀਟਾਂ ਦੀ ਮੈਂ ਗੱਲ ਕਰ ਰਿਹਾ ਸੀ ਉਹ ਮਤਲਬ ਪ੍ਰਿੰਟ ਘਸਣ ਕਰਕੇ ਹੀ ਆਉਂਦੀ ਹੈ ਜੀ। ਆਹ ਦੇਖੋ ਨਾ, ਇੱਥੇ ਘਸਦਾ ਇਹ ਜਗ੍ਹਾ ਜਗ੍ਹਾ 'ਤੇ ਘਸ ਕੇ ਆ ਰਹੀ ਹੈ ਨਾ, ਜਦੋਂ ਝਰੀਟਾਂ ਨੈਗੇਟਿਵ 'ਚ ਪੈ ਰਹੀਆਂ ਨੇ ਤਾਂ ਕੁਦਰਤੀ ਉਹ ਸਾਹਮਣੇ ਵੀ ਦਿਖਾਈ ਦੇਣਗੇ।
ਅਤੇ ਅੱਜ ਕੱਲ੍ਹ ਉਹ ਗਾਣਿਆਂ ਦੇ ਵਿੱਚ ਇਫੈਕਟ ਦਿੱਤਾ ਜਾਂਦਾ ਉਹ ਪੁਰਾਣੀਆਂ ਫਿਲਮਾਂ ਵਾਂਗੂ ਦਿਖਾਉਣ ਲਈ। ਉੱਥੋਂ ਚੱਲਿਆ ਪਹਿਲਾਂ ਉੱਥੋਂ ਘੱਸਦੇ ਨਾਲ ਦੋ ਨੰਬਰ ਗਰਾਰੀ, ਆ ਦੋ ਨੰਬਰ ਰੀਲ ਗਰਾਰੀ, ਫਿਰ ਰੀਲ, ਫਿਰ ਇਹਦੇ ਵਿੱਚ ਤਾਂ ਪੂਰੀ ਘੱਸ ਕੇ ਆਉਂਦਾ ਜਿੱਥੇ ਪ੍ਰੋਜੈਕਸ਼ਨ ਹੁੰਦੀ ਹੈ। ਇੱਥੇ ਫਿਰ ਦੇਖੋ ਗਰਾਰੀ ਆਪਣੇ ਰੀਲ ਲੱਗੀ ਹੋਈ ਹੈ, ਫਿਰ ਗਰਾਰੀ ਹੈ, ਫਿਰ ਰੀਲ ਹੈ, ਇੱਥੇ ਫਿਰ ਰੀਲ ਹੈ, ਆਹ ਫਿਰ ਰੀਲ ਹੈ, ਅਤੇ ਉਸ ਤੋਂ ਬਾਅਦ ਇੱਥੇ ਗਰਾਰੀ ਵੀ ਹੈ, ਰੀਲ ਵੀ ਹੈ, ਫਿਰ ਗਰਾਰੀ ਹੈ, ਫਿਰ ਰੀਲ ਹੈ, ਫਿਰ ਗਰਾਰੀ ਹੈ, ਕਿੰਨਾ ਸਿਸਟਮ ਹੈ ਜਿੱਥੇ ਇਹ ਘੱਸ ਘੱਸ ਕੇ। ਇਹਦੀ ਕੁਆਲਿਟੀ ਵੀ ਕਿੰਨੀ ਹੋਈ, ਜਿਹੜੀ ਇੰਨੀ ਵਾਰੀ ਘੱਸਦੀ ਸੀ ਇੱਕੋ ਹੀ ਫਿਲਮ ਦਿਖਾਉਣ ਲਈ, ਫਿਰ ਵੀ ਸਾਲਾਂ ਦੇ ਸਾਲ ਚੱਲ ਜਾ, ਸਾਲਾਂ ਦੇ ਸਾਲ ਉਹੀ ਪ੍ਰਿੰਟ ਚੱਲਦੇ ਸੀ। ਨੈਗਟਿਵ ਪੁੱਠਾ ਹੁੰਦਾ ਹੈ, ਉੱਥੋਂ ਬਕਾਇਦਾ ਫੋਕਸ ਕਰਕੇ ਹੀ ਉਹਨਾਂ ਨੂੰ ਜਿਹੜੀਆਂ ਰੋਸ਼ਨੀ ਦੀਆਂ ਕਿਰਨਾਂ ਨੂੰ ਬਖੇਰਿਆ ਜਾਂਦਾ, ਸਹੀ ਸਹੀ ਰੱਖਿਆ ਜਾਂਦਾ, ਅਤੇ ਇਹਦਾ ਜਿਹੜਾ ਨੈਗਟਿਵ ਹੈ ਪੁੱਠਾ ਹੁੰਦਾ, ਉੱਧਰ ਜਾ ਕੇ ਫੋਟੋ ਸਿੱਧੀ ਹੁੰਦੀ ਹੈ। ਆਹ ਇਹਦਾ ਲੈਂਜ ਹੈ, ਇਹ ਨਿਕਲ ਵੀ ਜਾਂਦਾ, ਪਰ ਹੁਣ ਅਸੀਂ ਇਹਨੂੰ ਛੇੜਦੇ ਨਹੀਂ ਕਿਉਂਕਿ ਮਸਾਂ ਮਸਾਂ ਸੈੱਟ ਕੀਤਾ, ਪਤਾ ਨਹੀਂ ਦੁਬਾਰਾ ਕਿੱਥੋਂ ਮਿਲੂਗਾ। ਹਾਂ ਨਹੀਂ ਜੀ, ਮਤਲਬ ਸਭ ਤੋਂ ਸੈਟਿੰਗ ਹਲੇ ਜੇ ਮੁੜ ਕੇ ਠੀਕ ਹੋਣ 'ਚ ਨਹੀਂ ਆਉਂਦਾ। ਅੱਛਾ, ਕਾਫੀ ਟਾਈਮ ਲੈਂਦਾ। ਹਾਂ ਦੇਖੋ, ਆਪਰੇਟਰਾਂ ਦੀ ਤਾਂ ਪ੍ਰੈਕਟਿਸ ਬਹੁਤ ਸੀਗੀ, ਫੋਕਸਿੰਗ ਕਰਨੀ ਓਕੇ। ਹਾਂ, ਫੋਕਸਿੰਗ ਕਰਨੀ ਓਕੇ ਸੀ, ਇਹ ਟੈਕਨੀਕ ਤੀ। ਪਰ ਦੋਸਤੋ, ਜਿਹੜੀ ਅੱਜ ਮੈਂ ਦੱਸਦਿਆਂ ਵੀ ਆਪਾਂ ਗੱਲ ਕਰਦੇ ਹਾਂ ਐਚ ਡੀ, ਫੁੱਲ ਐਚ ਡੀ, ਉਹ ਕੀ ਨੇ ਜੀ? ਇਹ 25 ਫਰੇਮ 'ਤੇ, 25 ਤੋਂ ਬਾਅਦ 32 ਫਰੇਮ ਹੋ ਗਏ, ਫੋਟੋ ਹੋਰ ਕਲੈਰਿਟੀ ਬਣ ਗਈ, ਫਿਰ 54 ਫਰੇਮ ਹੋ ਗਏ, ਫਿਰ 64 ਜਾ ਗਈ, ਇਹ ਜਿਹਨੂੰ ਆਪਾਂ ਫੁੱਲ ਐਚ ਡੀ ਕਹਿ ਦਿੰਦੇ ਹਾਂ, ਠੀਕ ਹੈ ਜੀ, ਉੱਥੇ 64 ਫਰੇਮ ਇੱਕ ਸੈਕਿੰਡ ਦੇ ਹੋ ਜਾਂਦੇ ਨੇ, ਇੱਥੇ 25 ਫਰੇਮ 'ਤੇ ਉਹਨੂੰ 64 ਹੋ ਜਾਂਦੇ ਨੇ। ਹੁਣ ਅੱਜ ਕੱਲ੍ਹ 4K ਆ ਗਈਆਂ, 4K ਆ ਗਈ, 4K ਦੇ ਫਰੇਮ ਹੋਰ ਬਹੁਤ ਜ਼ਿਆਦਾ, 60, 120, 240, ਹੁਣ ਤਾਂ ਮਤਲਬ ਉਹ ਜਿਉਂ ਜਿਉਂ ਫਰੇਮ ਵਧੀ ਜਾਂਦੇ ਨੇ, ਫੋਟੋ ਦੀ ਜਿਹੜੀ ਸ਼ਾਰਪਨੈਸ ਹੈ ਵੱਧਦੀ ਜਾ ਰਹੀ ਹੈ, ਕਿਉਂਕਿ ਮੈਂ ਫਿਰ ਦੱਸਦਾ ਵੀ ਇਹੀ ਟੈਕਨੋਲੋਜੀ ਹੈ ਜਿਹੜੀ ਅਸੀਂ ਮੋਬਾਈਲਾਂ 'ਚ ਦੇਖ ਰਹੇ ਹਾਂ, ਬਟ ਇਹ ਮਸ਼ੀਨ ਸਾਦੀ ਮਸ਼ੀਨ ਬਣੀ ਹੋਈ ਹੈ, ਵੱਡੀ ਹੈ, ਭਾਰੀ ਹੈ, ਇਹਦੀ ਕੰਪਲੀਕੇਸੀ ਜ਼ਿਆਦਾ ਹੈ, ਪਰ ਇਹਦੇ 'ਚ ਇਲੈਕਟ੍ਰੋਨਿਕ ਪੁਰਜਾ ਵੀ ਕੋਈ ਨਹੀਂ ਹੈਗਾ ਜਿਹੜਾ ਖਰਾਬ ਹੋ ਜਾਵੇ। ਦੇਖੋ, ਕੁਛ ਪਲੱਸ, ਕੁਛ ਮਾਈਨਸ, ਇਸੇ ਕਰਕੇ ਇਹਨਾਂ ਚੀਜ਼ਾਂ ਇਹ ਲੰਬੀਆਂ ਚੱਲ ਗਈਆਂ, ਕਿਉਂਕਿ ਸਿੰਪਲ ਚੀਜ਼ਾਂ ਤੀਆਂ ਇਹਨੂੰ ਠੀਕ ਠੋਕ ਕਰਕੇ ਫਿਰ ਚਲਾ ਲੈਂਦੇ ਤੇ। ਇੱਥੇ ਤਾਂ ਪ੍ਰੋਜੈਕਟਰ ਨਾਲ ਤੁਹਾਨੂੰ ਰੀਲ ਤੁਰਦੀ ਦਿਖਦੀ ਹੈ। ਹੁਣ ਜਿਹੜਾ ਸਾਡਾ ਕੈਮਰਾ ਰਿਕਾਰਡ ਕਰ ਰਿਹਾ ਜੀ, ਇਹ ਤਾਂ ਤੁਸੀਂ ਆਪ ਪੜ੍ਹ ਕੇ ਦੇਖੋ ਵੀ ਕਿੰਨੇ ਫਰੇਮ ਪਰ ਸੈਕਿੰਡ ਦੇ ਉੱਤੇ ਵੀਡੀਓ ਰਿਕਾਰਡ ਕਰ ਰਿਹਾ ਹੈ। ਹਾਂਜੀ, ਇਹ ਮਤਲਬ 30 ਤੋਂ ਲੈ ਕੇ 240 ਤੱਕ ਕਰ ਦਿੰਦਾ। ਯੈਸ, ਇਹਦਾ ਮਤਲਬ ਇਹ 30 ਫਰੇਮ ਇੱਕ ਸੈਕਿੰਡ ਦੇ, ਇਹਦਾ ਮਤਲਬ ਫੋਟੋ ਇੱਕ ਸੈਕਿੰਡ ਦੇ ਵਿੱਚ ਜਦੋਂ ਵੀਡੀਓ ਬਣਾ ਰਿਹਾ, ਇੱਕ ਸੈਕਿੰਡ ਦੇ ਵਿੱਚ 30 ਫੋਟੋਆਂ ਤੋਂ ਲੈ ਕੇ 240 ਫੋਟੋਆਂ ਤੱਕ ਇਹ ਲੈ ਸਕਦਾ। ਅਤੇ ਉਵੇਂ ਜਿਵੇਂ ਜਦੋਂ ਅਸੀਂ ਉਸੇ ਫਾਰਮੈਟ ਦੇ ਉੱਤੇ ਦੇਖਦੇ ਹਾਂ, ਅਤੇ ਜੋ 240 ਦੀ ਵੀਡੀਓ ਬਣੀ ਹੋਊ, ਉਹ ਕੁਦਰਤੀ ਜਿਹੜੀ 30 ਵਾਲੇ ਤੋਂ ਬਹੁਤ ਜ਼ਿਆਦਾ ਸਾਫ਼ ਹੋਊਗੀ। ਆਹੀ ਵਜ੍ਹਾ ਹੁੰਦੀ ਹੈ, ਮੈਂ ਫਿਰ ਕਹਿੰਦਾ ਵੀ ਟੈਕਨੋਲੋਜੀ ਨਹੀਂ ਬਦਲਦੀ, ਟੈਕਨੋਲੋਜੀ ਸਿਰਫ ਰਿਫਾਈਨਡ ਹੋ ਰਹੀ ਹੈ, ਕੁਛ ਸੁਧਾਰ ਹੋ ਰਿਹਾ, ਕੁਛ ਕੰਪਲੀਕੇਸੀਆਂ ਵਧਾਈਆਂ ਜਾ ਰਹੀਆਂ ਨੇ ਅਤੇ ਕੁਛ ਘਟਾਈਆਂ ਜਾ ਰਹੀਆਂ ਨੇ। ਹੁਣ ਆਪਾਂ ਮੋਬਾਈਲ ਨੂੰ ਚੱਕ ਕੇ ਲੈ ਜਾਂਦੇ, ਇਹਨੂੰ ਤਾਂ ਚੱਕ ਕੇ ਲੈਣਾ ਦੀ ਕਰੇਨ ਚਾਹੀਦੀ ਹੈ। ਬਿਲਕੁਲ, ਪਰ ਇਹ 'ਚ ਖਰਾਬ ਹੋਣ ਵਾਲਾ ਵੀ ਕੁਛ ਨਹੀਂ। ਅੱਜ 70 ਸਾਲ ਹੋ ਗਏ, 70 ਸਾਲ ਤਾਂ ਇਹਨੂੰ ਸਿੱਧੇ ਸਿੱਧੇ ਟੱਚ 'ਚ ਆਏ ਨੂੰ ਹੋ ਗਏ, ਉਦੋਂ ਪਹਿਲਾਂ ਵੀ ਕਿਤੇ ਚੱਲੀ ਤੁਰੇ ਆ ਰਹੇ, ਤਾਂ ਪਤਾ ਨਹੀਂ ਕਿੱਥੋਂ ਆਈ ਹੈ, ਕਿੱਥੋਂ ਆਈ ਹੋਈ ਹੈ। ਅਤੇ ਇਸ ਕਰਕੇ ਇਹ ਇਸ ਮਸ਼ੀਨ ਦੀ ਵਰਕਿੰਗ ਹੈ ਵੀ ਵੀਡੀਓ ਇਸ ਤਰ੍ਹਾਂ ਬਣਦੀ ਹੈ, ਇਹ ਵੀਡੀਓ ਬਣਾਉਣ ਦਾ ਕੰਸੈਪਟ ਹੈ। ਜੇ ਆਪਾਂ ਗੱਲ ਕਰੀਏ ਵੀ ਇਹ ਅੱਜ ਦੇ ਜ਼ਮਾਨੇ 'ਚ ਇਹ ਕੰਮ ਆਉਣਗੀਆਂ, ਨਹੀਂ, ਇਹਨਾਂ ਦਾ ਜ਼ਮਾਨਾ ਜਾ ਚੁੱਕਿਆ। ਪਰ ਸਾਡੇ ਬੱਚਿਆਂ ਨੂੰ ਸੇਧ ਦੇਣ ਲਈ ਇਹ ਕਾਫੀ ਨੇ ਵੀ ਵੀਡੀਓ ਅਸਲ 'ਚ ਕਿਵੇਂ ਬਣਦੀ ਹੈ, ਕੰਸੈਪਟ ਕਲੀਅਰ ਕਰਨ ਲਈ। ਇਹ ਕੰਸੈਪਟ ਕਲੀਅਰਿੰਗ ਮਸ਼ੀਨਾਂ ਨੇ ਹੁਣ ਇਸ ਟਾਈਮ, ਇਹ ਇੰਟਰਟੇਨਮੈਂਟ ਨਹੀਂ ਹੈ ਇਹ ਜੀ। ਆਵਾਜ਼ ਕਿਵੇਂ ਬਣ ਸਕਦੀ ਹੈ, ਵੀਡੀਓ ਕਿਵੇਂ ਬਣ ਸਕਦੀ ਹੈ, ਉਦੋਂ ਬਾਅਦ ਅਸੀਂ ਕੰਪਲੀਕੇਸ਼ਨ ਕਰਕੇ ਉਹਨੂੰ ਹਲਕਾ ਕਰ ਲਾਂਗੇ, ਵਧੀਆ ਕਰ ਲਾਂਗੇ। ਪਰ ਅਸੀਂ ਮੋਬਾਈਲ ਦੇ ਵਿੱਚ ਬੱਚਿਆਂ ਨੂੰ ਨਹੀਂ ਦਿਖਾ ਸਕਦੇ ਵੀਡੀਓ ਕਿਵੇਂ ਬਣ ਰਹੀ ਹੈ। ਹਾਂਜੀ, ਪਰ ਉਹਦਾ ਤਰੀਕਾ ਇਹੀ ਹੈ ਵੀ ਮੈਂ ਇੱਕੋ ਹੀ ਗੱਲ ਕਹੂੰਗਾ ਵੀ ਜਿਹੜੇ ਜਦੋਂ ਤੁਸੀਂ ਕੋਈ ਵੀਡੀਓ ਰਿਕਾਰਡ ਕਰਦਾ ਮਿੱਤਰ, ਉਦੋਂ ਦੇਖੋ ਉੱਥੇ ਫਰੇਮ ਪਰ ਸੈਕਿੰਡ, ਹਾਂਜੀ, ਸਕਰੀਨ ਦੇ ਉੱਤੇ ਆ ਜਾਂਦਾ। ਹਾਂ, ਉਹਦੇ ਉੱਪਰ ਲਿਖਿਆ ਹੁੰਦਾ ਹੁੰਦਾ, ਇਹ ਇਹੀ ਫਾਰਮੂਲਾ ਹੁੰਦਾ। ਅਤੇ ਇਹਦੀ ਜੇ ਆਪਾਂ ਹੁਣ ਗੱਲ ਕਰੀਏ, ਜਿਵੇਂ ਹੁਣ ਇਹ ਐਂਟੀਕ ਪੀਸ ਹੈ, ਹਾਂਜੀ, ਇਹਦੀ ਹੁਣ ਮਤਲਬ ਇਹਦੀ ਕੀਮਤ ਕੀ ਹੋਊਗੀ ਅੱਜ ਦੀ ਡੇਟ 'ਚ? ਦੇਖੋ ਜੀ, ਗੱਲ ਇਹ ਹੈ ਵੀ ਇੱਕ ਗੀਤ ਆਇਆ ਸੀ ਬਾਲੀਵੁੱਡ ਦਾ, ਉਹ ਕਹਿੰਦੇ ਵੀ ਮਾਨੋ ਤੋਂ ਗੰਗਾ ਮਾਹੋ ਨਾ ਮਾਨੋ ਤੋਂ ਵਹਿਤਾ ਪਾਣੀ। ਜਦੋਂ ਇਹ ਕੰਡਮ ਹੋਇਆ ਸੀ, ਮੈਂ ਚਾਹੂੰਗਾ ਵੀ ਇੱਥੋਂ ਕੋਲ ਫੋਟੋ ਲੈ ਲਿਓ ਲੈਣੀ ਹੈ ਇਹਦੀ। ਇਹ ਬਿਲਕੁਲ ਕਬਾੜ 'ਚ ਸਿੱਟਿਆ ਪਿਆ ਸੀ, ਇਹਦੇ ਵਿੱਚ ਕੁਛ ਨਹੀਂ ਹੈ, ਇਕੱਲਾ ਲੋਹਾ ਹੀ ਲੋਹਾ ਹੈ, ਇਹ 'ਚ ਕੀਮਤੀ ਲਾਉਂਦੀ 'ਚ ਕੋਈ ਚੀਜ਼ ਨਹੀਂ। ਤਾਂ ਇਹ ਵੱਧ ਤੋਂ ਵੱਧ ਜੇ ਆਪਾਂ ਹੁਣ ਲੋਹੇ 'ਚ ਵੇਚੀਏ ਤਾਂ ਮੇਰਾ ਖਿਆਲ ਵੀ ਇਹ 2-3 ਹਜ਼ਾਰ ਦਾ ਹੋ, ਪਰ ਮੈਂ ਇਹਨੂੰ 1 ਲੱਖ ਰੁਪਏ ਦਾ ਲੈ ਕੇ ਆਇਆ, ਕਿਉਂਕਿ ਮੈਨੂੰ ਇਹ ਚੀਜ਼ ਚਾਹੀਦੀ ਸੀ। ਉਹਨਾਂ ਨੂੰ ਵੀ ਪਤਾ ਸੀ ਵੀ ਕੋਈ ਮੂਰਖ ਬੰਦਾ ਇਹਦੀ ਭਾਲ 'ਚ ਆਇਆ ਹੋਇਆ, ਇਹ ਲੈ ਕੇ ਜ਼ਰੂਰ ਜਾਓ। ਉਹਨਾਂ ਨੇ ਆਪਦਾ ਮੁੱਲ ਮੰਗਿਆ, ਅਸੀਂ ਲਿਆਂਦਾ, ਕਿਉਂਕਿ ਮੇਰਾ ਇੱਕੋ ਹੀ ਮਕਸਦ ਸੀ ਵੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਦਿਖਾ ਸਕੀਏ ਵੀ ਮਸ਼ੀਨਾਂ ਨੇ ਕਿਵੇਂ ਵਰਕ ਕੀਤਾ ਸੀ, ਕੀ ਇਹਦੇ ਫਾਰਮੂਲੇ 'ਤੇ। ਦੇਖੋ, ਇਹਦਾ ਫਾਰਮੂਲਾ ਅਤੇ ਜਿਹੜਾ ਮੈਂ ਛੋਟਾ ਪ੍ਰੋਜੈਕਟਰ ਦਿਖਾਇਆ, ਉਹਦਾ ਦੋਹੇ ਇੱਕੋ ਹੀ ਚੀਜ਼ ਹੈ, ਉਹ ਹੱਥ 'ਚ ਆਉਂਦਾ, ਪਰ ਉਹਦੀ ਸਕਰੀਨ ਛੋਟੀ ਹੈ। ਇਹਦੀ ਜਿਹੜੀ ਸਕਰੀਨ ਹੈ ਹੇਠਾਂ ਮੇਰੇ ਕੋਲ ਪਈ ਹੈ, ਸੰਭਾਲੀ ਪਈ ਹੈ, ਹੁਣ ਖੋਲ੍ਹ ਤਾਂ ਅਸੀਂ ਉਹਨੂੰ ਸਕਦੇ ਨਹੀਂ, ਕਿਉਂਕਿ
ਤੁਸੀਂ ਯਕੀਨ ਨਹੀਂ ਕਰੋਗੇ ਜਦੋਂ ਉਹ ਖੋਲ੍ਹੀ ਉਹ ਸਾਡੀ ਲੈਬ 'ਚ ਫਿੱਟ ਨਹੀਂ ਆਈ ਕਿਉਂਕਿ 43 ਫੁੱਟ ਲੰਬੀ ਹੈ 43 ਫੁੱਟ ਚੰਗੀ ਕੋਠੀ ਤੋਂ ਵੱਡਾ ਥਾਂ ਹੁੰਦਾ ਅਤੇ 23 ਫੁੱਟ ਉੱਚੀ ਹੈ ਐਡੀ ਵੱਡੀ ਸਕਰੀਨ ਸੀ ਸਿਨੇਮੇ ਦੀ 1000 ਤੱਕ ਬੰਦਾ ਇਹਨੂੰ ਖੜ੍ਹ ਕੇ ਦੇਖ ਸਕਦਾ ਸੀ ਖੜ੍ਹ ਬੈਠ ਕੇ ਬਹੁਤ ਵੱਡੀ ਸਕਰੀਨ ਸੀ ਮਤਲਬ ਰੈਜ਼ੋਲੂਸ਼ਨ ਜ਼ਿਆਦਾ ਮੈਂ ਤਾਂ ਹੁਣ ਤੱਕ ਸੁਣਿਆ ਹੀ ਹੈ ਵੀ ਸ਼ਾਇਦ ਇਹ 2 ਸਕਰੀਨਾਂ 'ਤੇ ਇੱਕ ਅੰਮ੍ਰਿਤਸਰ ਦੀ ਇੱਕ ਸੰਗਰੂਰ ਦੀ ਜਿਹੜੀ ਖਾਸ ਕਿਸਮ ਦੀ ਸਕਰੀਨ ਸੀ ਇਹਦੀ ਪਰ ਮੇਰੇ ਕੋਲ ਸਕਰੀਨ ਯਾਦਗਾਰ ਦੇ ਤੌਰ 'ਤੇ ਸੰਭਾਲੀ ਹੋਈ ਹੈ ਚਲੋ ਕਿਸੇ ਦਿਨ ਮਤਲਬ ਐਂ ਵੀ ਉਹ ਵੀ ਲੱਗ ਜਾਣੀ ਹੈ ਇੱਥੇ ਨਾ ਵੀ ਲੱਗੇ ਅਸੀਂ ਕਹਿ ਸਕਦੇ ਵੀ ਹਾਂ ਇਹਨਾਂ ਮਸ਼ੀਨਾਂ ਦਾ ਇਹ ਪੂਰਾ ਸੈੱਟ ਇੱਥੇ ਮੌਜੂਦ ਹੈ ਬੱਚਿਆਂ ਨੂੰ ਕਨਸੈਪਟ ਮਤਲਬ ਇੱਥੇ ਖੜ੍ਹੇ ਖੜ੍ਹੇ ਮੈਨੂੰ ਕਾਫੀ ਚੀਜ਼ਾਂ ਪਤਾ ਲੱਗੀਆਂ ਜੀ ਹਾਲਾਂਕਿ ਅਸੀਂ ਰੋਜ਼ ਕੈਮਰੇ ਹਲਕਾ ਅਸੀਂ ਦੇਖੋ ਅਸੀਂ ਆਪਣੇ ਕੰਮਾਂ ਕਾਰਾਂ 'ਚ ਰੁੱਝੇ ਰਹਿੰਦੇ ਇੰਨੀ ਦੇਖਭਾਲ ਨਹੀਂ ਹੁੰਦੀ ਹਾਲੇ ਕਈ ਚੀਜ਼ਾਂ ਦੀਆਂ ਸੈੱਟ ਕਰਨ ਵਾਲੀਆਂ ਨੇ ਹੁਣ ਕਰਾਂਗੇ ਦੁਬਾਰਾ ਅਤੇ ਉਦੋਂ ਆਈ ਵੀ ਮਿਲਣ ਤਾਂ ਬਾਹਰੋਂ ਹੋਣੀ ਹੈ ਆਪਣੇ ਇਹ US ਦੀਆਂ ਨੇ ਜੀ ਅਤੇ ਇਹ ਇਹਨਾਂ ਦੀ ਕਾਰਗੁਜ਼ਾਰੀ ਹੈ ਮਿੱਤਰੋ ਕੋਈ ਹੋਰ ਤੁਹਾਡਾ ਸਵਾਲ ਹੋਇਆ ਜਾਂ ਕੋਈ ਦਰਸ਼ਕ ਦੇਖਣਾ ਚਾਹੁੰਦਾ ਜੀ ਆਇਆਂ ਨੂੰ ਜਦੋਂ ਮਰਜ਼ੀ ਆ ਕੇ ਦੇਖ ਲਏ ਕੋਈ ਤੁਹਾਡਾ ਸਵਾਲ ਹੋਊ ਅਸੀਂ ਕਮੈਂਟਾਂ ਦੇ ਵਿੱਚ ਤੁਹਾਡੇ ਜਵਾਬ ਜ਼ਰੂਰ ਦੇ ਦਾਂਗੇ